हेलो स्टूडेंट्स, वेलकम है तुहाडे सारयां दा तुहाडे इस अपने चैनल स्टडी पॉइंट 44 दे विच। हाँ जी, अज आपां इस वीडियो दे विच पंजाब दे सारे ही कंपीटिटिव एग्जाम नूं टारगेट रखदे हुए पंजाब हिस्टरी दे कुछ महत्वपूर्ण क्वेश्चन कवर करांगे। सो यह वीडियो तुहाडे लई बहुत ही ज़्यादा हैल्पफुल साबित होने वाली है। सो सारे विद्यार्थियों नूं रिक्वेस्ट है, तुसीं इस वीडियो नूं पूरे ध्यान नाल अते एंड तक जरूर देखना है। एक एक क्वेश्चन एग्जाम दे पॉइंट ऑफ व्यू तो बहुत ही ज़्यादा महत्वपूर्ण रहेगा। एंड जिहड़े विद्यार्थी अपने इस चैनल पर पहली बार विजिट कर रहे हैं तो प्लीज़ चैनल नूं हुणे ही सबसक्राइब करके नाल ही बैल आइकन पर जरूर प्रेस कर लवो ता जो अगे आने वाली हरेक वीडियोज़ का नोटिफिकेशन तुहानूं टाइम टू टाइम मिलता रहे। इस तो अलावा जेकर तुसी अपने को स्टडी नोट्स लेना चाहते हो तो तुसी मैनूं इस नंबर पर कॉल कर सकते हो 9517344544। इस नंबर पर तुसी मैनूं डायरैक्ट कॉल भी कर सकते हो जां व्हाट्सएप के थ्रू तुसी मैनूं मैसेज भी कर सकते हो तो नोट्स रिगार्डिंग जिहड़ी इनफॉर्मेशन है तुहानूं प्रोवाइड करवा दित्ती जाएगी। सो हुण आपां टाइम वेस्ट ना करते हुए वीडियो नूं शुरू करते हाँ। पहला अपने को क्वेश्चन दिता गया, हुक्मनामे का शाब्दिक अर्थ की है? हुक्मनामे का शाब्दिक अर्थ पहला तुसी हरेक क्वेश्चन का आंसर अपने माइंड दे विच जरूर सोचना है। एंड लास्ट ते तुसी मैनूं दस सकते हो कि थोड़े इन क्वेश्चन दे विचों किन्ने क्वेश्चन दे आंसर जिहड़े हन बिल्कुल सही गए हैं। तो हुक्मनामे का अर्थ हुंदा है आग्ञा पत्र। सी बिल्कुल सही आंसर होगा, हुक्मनामे का अर्थ हुंदा है आग्ञा पत्र जां आदेश पत्र। ठीक है, वर्ड तुसी पता कर सकते हो आदेश पत्र, हुक्मनामे दे मीनिंग दा आदेश पत्र जां आग्ञा पत्र। इत्थे सी बिल्कुल सही आंसर बनेगा, ऑप्शन सी। नैक्सट आप देखते हाँ, हेठ लिखा दे विच्चों किस द्वारा हुक्मनाम्या दा संकलन किया गया सी? ए अपने कोल क्वेश्चन पूछा गया, इन्हां विच्चों किस द्वारा हुक्मनाम्या दा संकलन किया गया सी? तां इहदा जिहड़ा सही आंसर बनेगा वह बनेगा ऑप्शन नंबर बी, यानी कि डॉक्टर गंडा सिंह। डॉक्टर गंडा सिंह द्वारा हुक्मनाम्या दा संकलन किया गया सीगा, बी इत्थे बिल्कुल सही आंसर बनेगा ऑप्शन नंबर बी। हुण तक किन्ने हुक्मनामे प्राप्त होए हन तुसीं आंसर टिक करके आना है, हुण तक टोटल 99 हुक्मनामे प्राप्त होए हैं। सो इस पॉइंट में भी तुसी ध्यान दे विच रख सकते हो। नैक्सट आप देख लेंदे आ, गुरु तेग बहादुर जी ने किन्ने हुक्मनामे जारी किए सन? हाँ जी, सिखां दे 9वें गुरु श्री गुरु तेग बहादुर जी, यानी कि जिन्हां नूं हिंद की चादर के नाम नाल भी जाणिया जांदा है, तो इन्होंने किन्ने हुक्मनामे जारी किए सन? तो इहदा जिहड़ा सही आंसर बनेगा वह बनेगा 23। सी बिल्कुल सही आंसर होगा, इन्होंने 23 हुक्मनामे जारी किए सन। सी इत्थे करैक्ट आंसर बन जाएगा ऑप्शन सी। श्री गुरु तेग बहादुर जी ने ही माखोवाल शहर की स्थापना की है। ठीक है, माखोवाल शहर, माखोवाल जां चक नानकी, जिसनों आनंदपुर साहब के नाम नाल भी जाणिया जांदा है। एंड आनंदपुर साहब नूं पंजाब की वाइट सिटी के नाम नाल भी जाणिया जांदा है। नैक्सट आप देख लेंदे आ, एक होर क्वेश्चन पूछ लिया जाता एग्जाम के, श्री गुरु तेग बहादुर जी की पाल किहड़े व्यक्ति ने की सी? तुसी आंसर टिक करके आना है, मक्खण शाह लुबाणा, मक्खण शाह लुबाणा। ठीक है, इस व्यक्ति ने सिखां दे 9वें गुरु की पाल की सी। नैक्सट अपना 4 नंबर क्वेश्चन है, निशान साहब के कपड़े किहड़े रंग के होंदे हन? ये अपने को क्वेश्चन पूछा गया, क्वेश्चन बहुत ज़्यादा महत्वपूर्ण है। तो इहदा जिहड़ा सही आंसर बनेगा वह बनेगा ऑप्शन नंबर सी, यानी कि उपरोक्त दोनों बसंती जां सुरमई रंग के जिहड़े कपड़े होंदे हन निशान साहब के उपर चढ़ाए जाते हैं, तो सी इत्थे बिल्कुल सही आंसर बनेगा ऑप्शन सी। नैक्सट देखते हैं, हाँ जी, जेकर वीडियो हेल्पफुल लग रही तो प्लीज़ एक बार वीडियो वध तो वध शेयर एंड लाइक भी कर दो। हेठ लिखा दे विचों किहड़ी रचना दसम ग्रंथ दे विच शामिल नहीं है? तुहानू पता होगा दसम ग्रंथ जिहड़ा तां इह श्री गुरु गोबिंद सिंह जी की रचना है। ठीक है, दसम ग्रंथ, इहदे विच टोटल 18 रचनावां हन। किन्नियां हन? इहदे विच टोटल 18 रचनावां दा संग्रह दसम ग्रंथ। तो यह क्वेश्चन पूछा गया, इन्हां विचों किहड़ी जिहड़ी रचना है वह शामिल नहीं है दसम ग्रंथ दे विच? तां आंसर टिक करके आना है, जापूजी साहब। जापूजी साहब तुहानू पता है ये रचना सिखां दे फर्स्ट गुरु श्री गुरु नानक देव जी की है। बाकी ब्रह्म अवतार, अकाल उस्तत, रुद्र अवतार, ये सारिया रचनावां श्री गुरु गोबिंद सिंह जी दियां हन। सारिया रचनावां दसम ग्रंथ दे विच शामिल हन। इस तों अलावा जेकर आपां गल करिए विचित्र नाटक हो गया, चंडी चरित्र, चंडी दी वार, होर काफ़ी रचनावां हन जो कि दसम ग्रंथ दे विच शामिल हन। जिहड़ा विचित्र नाटक है तां ओह जिहड़ी रचना है
ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਤਮ ਕਥਾ ਹੈ ਬਚਿੱਤਰ ਨਾਟਕ। ਇਸ ਤੋਂ ਇਲਾਵਾ ਵਾਰ ਸ਼੍ਰੀ ਭਗੌਤੀ ਜੀ ਕੀ, ਠੀਕ ਹੈ, ਵਾਰ ਸ਼੍ਰੀ ਭਗੌਤੀ ਜੀ ਕੀ ਜਿਹੜੀ ਰਚਨਾ ਹੈ ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸਭ ਤੋਂ ਪਹਿਲੀ ਰਚਨਾ ਮੰਨੀ ਜਾਂਦੀ ਹੈ, ਵਾਰ ਸ਼੍ਰੀ ਭਗੌਤੀ ਜੀ ਕੀ। ਸੋ ਜਿੰਨੀਆਂ ਵੀ ਤੁਹਾਨੂੰ ਮੈਂ ਗੱਲਾਂ ਦੱਸੀਆਂ ਹਨ ਇਹਨਾਂ ਨੂੰ ਤੁਸੀਂ ਨੋਟ ਜ਼ਰੂਰ ਕਰ ਲੈਣਾ। ਤਾਂ ਹੁਣ ਆਪਾਂ ਨੈਕਸਟ ਮੂਵ ਕਰਦੇ ਹਾਂ। ਹਾਂਜੀ, ਖਾਲਸਾ ਜਿਹੜਾ ਸ਼ਬਦ ਹੈ ਕਿਹੜੀ ਭਾਸ਼ਾ ਦਾ ਸ਼ਬਦ ਹੈ, ਪੰਜਾਬੀ, ਸੰਸਕ੍ਰਿਤ, ਅਰਬੀ ਜਾਂ ਫਾਰਸੀ? ਖਾਲਸਾ ਸ਼ਬਦ ਜਿਹੜਾ ਅਰਥ ਹੈ ਇਹ ਹੁੰਦਾ ਹੈ ਸ਼ੁੱਧ ਜਾਂ ਪਵਿੱਤਰ, ਠੀਕ ਹੈ। ਖਾਲਸਾ ਜਿਹੜਾ ਸ਼ਬਦ ਹੈ ਇਹ ਇੱਕ ਫਾਰਸੀ ਭਾਸ਼ਾ ਦਾ ਸ਼ਬਦ ਹੈ। ਡੀ ਬਿਲਕੁਲ ਸਹੀ ਆਂਸਰ ਬਣੇਗਾ, ਆਪਸ਼ਨ ਨੰਬਰ ਡੀ, ਇਹ ਇੱਕ ਫਾਰਸੀ ਭਾਸ਼ਾ ਦਾ ਸ਼ਬਦ ਹੈ। ਨੈਕਸਟ ਆਪਾਂ ਦੇਖ ਲੈਂਦੇ ਹਾਂ, ਖਾਲਸਾ ਪੰਥ ਦੀ ਸਥਾਪਨਾ ਕਿਹੜੇ ਕਿਲ੍ਹੇ ਵਿੱਚ ਹੋਈ ਸੀ? ਤੁਹਾਨੂੰ ਪਤਾ ਹੋਵੇਗਾ ਖਾਲਸਾ ਪੰਥ ਦੀ ਸਥਾਪਨਾ ਸਿੱਖਾਂ ਦੇ 10ਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ 13 April 1699 ਦੇ ਵਿੱਚ ਵਿਸਾਖੀ ਵਾਲੇ ਦਿਨ, ਠੀਕ ਹੈ। ਕੁਝ ਬੁੱਕਸ ਵਿੱਚ ਤੁਹਾਨੂੰ 30 March ਵੀ ਮਿਲੇਗਾ, ਬਟ ਜ਼ਿਆਦਾ ਜਿਹੜੀ ਜ਼ਿਆਦਾ ਤੁਸੀਂ ਜੇਕਰ ਪ੍ਰੈਫਰੈਂਸ ਦੇਣੀ ਹੈ ਇਗਜ਼ਾਮ ਦੇ ਵਿੱਚ, ਪਹਿਲੀ ਗੱਲ ਤਾਂ ਇੱਕ ਡੇਟ ਆਵੇਗੀ, ਬਾਕੀ ਪ੍ਰੈਫਰੈਂਸ ਤੁਸੀਂ ਦੇਣੀ 13 April ਨੂੰ, ਠੀਕ ਹੈ। 13 April ਬਾਅਦ ਵਿਸਾਖੀ ਵਾਲੇ ਦਿਨ 1699 ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀਗੀ। ਤਾਂ 7ਵੇਂ ਦਾ ਇਹ ਬਿਲਕੁਲ ਸਹੀ ਆਂਸਰ ਹੋਵੇਗਾ, ਇਹ ਜਿਹੜੀ ਸਥਾਪਨਾ ਇਹ ਕੇਸਗੜ੍ਹ ਕਿਲ੍ਹੇ ਵਿੱਚ ਕੀਤੀ ਗਈ ਸੀ, ਤਾਂ ਇਹ ਇੱਥੇ ਸਹੀ ਆਂਸਰ ਬਣ ਜਾਵੇਗਾ, ਆਪਸ਼ਨ ਨੰਬਰ ਏ। ਨੈਕਸਟ ਆਪਾਂ ਦੇਖ ਲੈਂਦੇ ਹਾਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਕਿੰਨੇ ਸ਼ਬਦ ਸ਼ਾਮਿਲ ਹਨ? ਹਾਂਜੀ, ਤੁਹਾਨੂੰ ਪਤਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ 6 ਗੁਰੂਆਂ ਦੀ ਬਾਣੀ ਦਰਜ ਹੈ, 15 ਭਗਤਾਂ ਦੀ ਬਾਣੀ ਦਰਜ ਹੈ, 11 ਪੱਠਾਂ ਦੀ ਬਾਣੀ ਦਰਜ ਹੈ ਅਤੇ 4 ਗੁਰਸਿੱਖਾਂ ਦੀ ਬਾਣੀ ਦਰਜ ਹੈ। ਤਾਂ 8 ਨੰਬਰ ਦਾ ਜਿਹੜਾ ਸਹੀ ਆਂਸਰ ਬਣੇਗਾ ਉਹ ਬਣੇਗਾ ਆਪਸ਼ਨ ਨੰਬਰ ਸੀ, ਯਾਨੀ ਕਿ 907। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਕਿੰਨੇ ਸ਼ਬਦ ਸ਼ਾਮਿਲ ਹਨ? ਤੁਸੀਂ ਆਂਸਰ ਟਿਕ ਕਰਕੇ ਆਉਣਾ, 907 ਸ਼ਬਦ ਸ਼ਾਮਿਲ ਹਨ। ਨੈਕਸਟ ਆਪਾਂ ਦੇਖ ਲੈਂਦੇ ਗੁਰੂ ਅਤੇ ਉਹਨਾਂ ਦੇ ਸ਼ਬਦ। ਗੁਰੂ ਨਾਨਕ ਦੇਵ ਜੀ ਦੇ 974 ਸ਼ਬਦ ਸ਼ਾਮਿਲ ਹਨ, ਗੁਰੂ ਅੰਗਦ ਦੇਵ ਜੀ ਦੇ 62 ਸ਼ਬਦ ਸ਼ਾਮਿਲ ਹਨ, ਗੁਰੂ ਅਮਰਦਾਸ ਜੀ ਦੇ 907, ਗੁਰੂ ਰਾਮਦਾਸ ਜੀ 679 ਅਤੇ ਸ਼੍ਰੀ ਗੁਰੂ ਅਰਜਨ ਦੇਵ ਜੀ 2216, ਠੀਕ ਹੈ। ਸਭ ਤੋਂ ਵੱਧ ਜੇਕਰ ਸ਼ਬਦ ਪੁੱਛ ਲਏ ਜਾਣ ਕਿਹੜੇ ਗੁਰੂ ਦੇ ਸ਼ਾਮਿਲ ਹਨ, ਤੁਸੀਂ ਆਂਸਰ ਟਿਕ ਕਰਕੇ ਆਉਣਾ, ਸਿੱਖਾਂ ਦੇ 5ਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ। ਇਹਨਾਂ ਦੇ 2216 ਜਾਂ ਕੁਝ ਬੁੱਕਸ ਵਿੱਚ ਤੁਹਾਨੂੰ 2218 ਵੀ ਮਿਲ ਸਕਦਾ, ਬਟ ਜਦੋਂ ਇਗਜ਼ਾਮ 'ਚ ਕੁਸ਼ਚਨ ਬਣੇਗਾ ਤਾਂ ਦੋਨਾਂ ਵਿੱਚੋਂ ਇੱਕ ਆਪਸ਼ਨ ਹੋਵੇਗੀ, ਜਾਂ 2218 ਹੋਵੇਗਾ ਜਾਂ 2216 ਹੋਵੇਗਾ। ਨੈਕਸਟ ਆਪਾਂ ਦੇਖ ਲੈਂਦੇ ਹਾਂ, ਜਨਮ ਮਜ਼ਾਕੀਆਂ ਨੂੰ ਹੋਰ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਹੈ? ਜਨਮ ਮਜ਼ਾਕੀਆਂ, ਤਾਂ 9 ਦਾ ਜਿਹੜਾ ਸਹੀ ਆਂਸਰ ਬਣੇਗਾ ਉਹ ਬਣੇਗਾ ਆਪਸ਼ਨ ਨੰਬਰ ਬੀ, ਯਾਨੀ ਕਿ ਗੋਸਟ। ਜਨਮ ਸਾਖੀਆਂ ਜਿਹੜੀਆਂ ਹੁੰਦੀਆਂ ਹਨ ਤਾਂ ਇਹਨਾਂ ਨੂੰ ਗੋਸਟ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਤਾਂ ਬੀ ਇੱਥੇ ਬਿਲਕੁਲ ਸਹੀ ਆਂਸਰ ਬਣੇਗਾ ਆਪਸ਼ਨ ਨੰਬਰ ਬੀ। ਜੇਕਰ ਆਪਾਂ ਇਗਜ਼ਾਮਪਲ ਦੀ ਗੱਲ ਕਰੀਏ, ਜਿਵੇਂ ਕਿ ਭਾਈ ਬਾਲੇ ਦੀ ਜਿਹੜੀ ਜਨਮ ਸਾਖੀ ਸੀਗੀ, ਠੀਕ ਹੈ, ਜੋ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈ, ਭਾਈ ਬਾਲੇ ਦੀ ਜਨਮ ਸਾਖੀ, ਤਾਂ ਇਹਨਾਂ ਨੂੰ ਗੋਸਟ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਨੈਕਸਟ, ਉਦਾਸੀ ਮੱਤ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ ਸੀ? ਉਦਾਸੀ ਮੱਤ ਦੀ ਸਥਾਪਨਾ, ਹਾਂਜੀ, ਇਹਦਾ ਜਿਹੜਾ ਸਹੀ ਆਂਸਰ ਬਣੇਗਾ ਉਹ ਬਣੇਗਾ ਬਾਬਾ ਸ਼੍ਰੀ ਚੰਦ। ਬਾਬਾ ਸ਼੍ਰੀ ਚੰਦ ਨੇ ਉਦਾਸੀ ਮੱਤ ਦੀ ਸਥਾਪਨਾ ਕੀਤੀ ਸੀ, ਤਾਂ ਇਹ ਬਿਲਕੁਲ ਸਹੀ ਆਂਸਰ ਬਣੇਗਾ। ਸਿੱਖਾਂ ਦੇ 2nd ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਉਦਾਸੀ ਮੱਤ ਦਾ ਖੰਡਨ ਕੀਤਾ ਸੀਗਾ, ਠੀਕ ਹੈ। ਉਦਾਸੀ ਮੱਤ ਦਾ ਖੰਡਨ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕੀਤਾ ਸੀ, ਜਿਨ੍ਹਾਂ ਨੂੰ ਭਾਈ ਲਹਿਣਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਐਂਡ ਇਹਨਾਂ ਨੇ ਖਡੂਰ ਸਾਹਿਬ ਦੀ ਸਥਾਪਨਾ ਵੀ ਕੀਤੀ ਸੀ, ਐਂਡ ਗੁਰਮੁਖੀ ਲਿਪੀ ਨੂੰ ਇੱਕ ਨਵਾਂ ਰੂਪ ਵੀ ਦਿੱਤਾ ਸੀਗਾ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ। ਨੈਕਸਟ ਆਪਾਂ ਦੇਖ ਲੈਂਦੇ ਹਾਂ, ਮਿਸਟਰ ਵੈਨਸ ਐਗਨਿਊ ਕਿਹੜੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਹਨ? ਇਹ ਆਪਣੇ ਕੋਲ ਕੁਸ਼ਚਨ ਪੁੱਛਿਆ ਗਿਆ, ਮਿਸਟਰ ਵੈਨਸ ਐਗਨਿਊ ਕਿਹੜੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਹਨ? ਤਾਂ ਇਹਦਾ ਆਪਣੇ ਕੋਲ ਸਹੀ ਆਂਸਰ ਬਣੇਗਾ ਫਾਜ਼ਿਲਕਾ। ਸੀ ਬਿਲਕੁਲ ਸਹੀ ਆਂਸਰ ਬਣੇਗਾ, ਫਾਜ਼ਿਲਕਾ ਸ਼ਹਿਰ ਦੇ ਨਾਲ ਸੰਬੰਧਿਤ ਹਨ ਮਿਸਟਰ ਵੈਨਸ ਐਗਨਿਊ। ਐਂਡ ਫਾਜ਼ਿਲਕਾ ਸ਼ਹਿਰ ਦਾ ਪੁਰਾਣਾ ਨਾਮ ਸੀਗਾ ਬੰਗਲਾ, ਠੀਕ ਹੈ, ਬੰਗਲਾ ਇਹ ਸ਼ਹਿਰ ਦਾ ਪੁਰਾਣਾ ਨਾਮ ਸੀਗਾ। ਬਾਕੀ ਜੇਕਰ ਆਪਾਂ ਗੱਲ ਕਰੀਏ ਫਿਰੋਜ਼ਪੁਰ ਜਿਹੜਾ ਸ਼ਹਿਰ ਹੈ ਤਾਂ ਇਸ ਨੂੰ ਸ਼ਹੀਦਾਂ ਦੀ ਧਰਤੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਐਂਡ ਫਿਰੋਜ਼ਪੁਰ ਸ਼ਹਿਰ ਦੀ ਜਿਹੜੀ ਸਥਾਪਨਾ ਹੈ ਇਹ ਫਿਰੋਜ਼ ਸ਼ਾਹ ਤੁਗਲਕ ਨੇ ਕੀਤੀ ਸੀ। ਕਿਸ ਨੇ ਕੀਤੀ ਸੀ? ਫਿਰੋਜ਼ ਸ਼ਾਹ ਤੁਗਲਕ ਨੇ ਕੀਤੀ ਸੀ, ਠੀਕ ਹੈ। ਨੈਕਸਟ ਆਪਾਂ ਦੇਖਦੇ ਹਾਂ 12 ਨੰਬਰ ਕੁਸ਼ਚਨ, ਸ਼ਾਗਿਰਦ ਦੀ ਮਜ਼ਾਰ ਕਿੱਥੇ ਹੈ? ਸ਼ਾਗਿਰਦ ਦੀ ਮਜ਼ਾਰ, ਹਾਂਜੀ, ਇਹਦਾ ਆਪਣੇ ਕੋਲ ਸਹੀ ਜਿਹੜਾ ਆਂਸਰ ਬਣੇਗਾ ਉਹ ਬਣੇਗਾ ਆਪਸ਼ਨ ਨੰਬਰ ਬੀ, ਯਾਨੀ ਕਿ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਾਗਿਰਦ ਦੀ ਮਜ਼ਾਰ ਹੈ, ਤਾਂ ਬੀ ਇੱਥੇ ਬਿਲਕੁਲ ਸਹੀ ਆਂਸਰ ਬਣ ਜਾਵੇਗਾ ਆਪਸ਼ਨ ਬੀ, ਫਤਿਹਗੜ੍ਹ ਸਾਹਿਬ। ਨੈਕਸਟ, ਫਤਿਹਗੜ੍ਹ ਸਾਹਿਬ ਦੇ ਸਥਾਨ ਕਿਹੜੇ ਕਿਹੜੇ ਹਨ? ਇੱਥੋਂ ਦੇ ਮਹੱਤਵਪੂਰਨ ਸਥਾਨ, ਆਮ ਬਾਗ, ਆਮ ਖਾਸ ਬਾਗ ਕਿੱਥੇ ਹੈ? ਫਤਿਹਗੜ੍ਹ ਸਾਹਿਬ ਦੇ ਵਿੱਚ ਹੈ। ਸੰਗੋਲ ਅਜਾਇਬ ਘਰ ਇਹ ਵੀ ਇੱਥੇ ਹੈ। ਤੈਰਦਾ ਹੋਟਲ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ। ਉਸਤਾਦ ਦੀ ਮਜ਼ਾਰ, ਕੁਸ਼ਚਨ ਬਹੁਤ ਵਾਰ ਰਿਪੀਟ ਹੁੰਦਾ ਹੈ, ਉਸਤਾਦ ਦੀ ਮਜ਼ਾਰ ਕਿੱਥੇ ਹੈ? ਫਤਿਹਗੜ੍ਹ ਸਾਹਿਬ ਦੇ ਵਿੱਚ। ਐਂਡ ਲੋਹ ਸਿਟੀ, ਯਾਨੀ ਕਿ ਮੰਡੀ ਗੋਬਿੰਦਗੜ੍ਹ, ਇਹ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ, ਮੰਡੀ ਗੋਬਿੰਦਗੜ੍ਹ।
ਸੋ ਸਾਰੇ ਹੀ ਪੁਆਇੰਟ ਮਹੱਤਵਪੂਰਨ ਹਨ, ਸਾਰੇ ਨੇ ਤੁਸੀਂ ਧਿਆਨ ਵਿੱਚ ਰੱਖਣਾ ਹੈ। ਨੈਕਸਟ, ਸਿੰਧੂ ਘਾਟੀ ਸੱਭਿਅਤਾ ਦਾ ਪ੍ਰਮੁੱਖ ਕੇਂਦਰ ਕਿਹੜਾ ਹੈ? ਪੰਜਾਬ ਦਾ ਕਿਹੜਾ ਡਿਸਟ੍ਰਿਕਟ ਸਿੰਧੂ ਘਾਟੀ ਸੱਭਿਅਤਾ ਦਾ ਪ੍ਰਮੁੱਖ ਕੇਂਦਰ ਹੈ? ਤਾਂ 13 ਨੰਬਰ ਦਾ ਜਿਹੜਾ ਸਹੀ ਆਂਸਰ ਬਣੇਗਾ ਉਹ ਬਣੇਗਾ ਰੂਪਨਗਰ। ਸੀ ਬਿਲਕੁਲ ਸਹੀ ਆਂਸਰ ਬਣੇਗਾ, ਰੂਪਨਗਰ ਜਾਂ ਰੋਪੜ। ਇਹ ਸਿੰਧੂ ਘਾਟੀ ਸੱਭਿਅਤਾ ਦਾ ਪ੍ਰਮੁੱਖ ਕੇਂਦਰ ਹੈ ਆਪਣੇ ਪੰਜਾਬ ਦੇ ਵਿੱਚ, ਕਿਉਂਕਿ ਇੱਥੋਂ ਚਿੰਨ੍ਹ ਕਾਫੀ ਮਿਲੇ ਹਨ ਸਿੰਧੂ ਘਾਟੀ ਸੱਭਿਅਤਾ ਦੇ। ਨੈਕਸਟ, ਪੰਜਾਬ ਦੀ ਵਪਾਰਿਕ ਰਾਜਧਾਨੀ ਕਿਹੜੀ ਹੈ? ਇਸ ਵੀਡੀਓ ਦਾ ਸਭ ਤੋਂ ਸਿੰਪਲ ਤੁਸੀਂ ਕੁਐਸਚਨ ਕਹਿ ਸਕਦੇ ਹੋ, ਐਂਡ ਮਹੱਤਵਪੂਰਨ ਵੀ ਹੈ। ਹਾਂਜੀ, ਇਹਦਾ ਜਿਹੜਾ ਸਹੀ ਆਂਸਰ ਬਣੇਗਾ ਉਹ ਬਣੇਗਾ ਲੁਧਿਆਣਾ। ਠੀਕ ਹੈ, ਬੀ ਬਿਲਕੁਲ ਸਹੀ ਆਂਸਰ ਬਣੇਗਾ, ਪੰਜਾਬ ਦੀ ਜਿਹੜੀ ਵਪਾਰਕ ਰਾਜਧਾਨੀ ਹੈ ਉਹ ਲੁਧਿਆਣਾ, ਬੀ ਇੱਥੇ ਸਹੀ ਆਂਸਰ ਬਣ ਜਾਵੇਗਾ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ, ਜਿਹੜਾ ਲੁਧਿਆਣਾ ਸ਼ਹਿਰ ਹੈ ਇਸ ਨੂੰ ਪੰਜਾਬ ਦੀ ਆਰਥਿਕ ਰਾਜਧਾਨੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਵਪਾਰਿਕ ਹੋ ਗਈ, ਆਰਥਿਕ ਰਾਜਧਾਨੀ, ਪੰਜਾਬ ਦੀ ਉਦਯੋਗਿਕ ਰਾਜਧਾਨੀ ਵੀ ਲੁਧਿਆਣਾ ਸ਼ਹਿਰ ਨੂੰ ਕਿਹਾ ਜਾਂਦਾ ਹੈ। ਪੰਜਾਬ ਦਾ ਮਾਨਚੈਸਟਰ ਵੀ ਲੁਧਿਆਣਾ ਸ਼ਹਿਰ ਨੂੰ ਕਿਹਾ ਜਾਂਦਾ ਹੈ। ਹੌਜਰੀ ਦਾ ਸਭ ਤੋਂ ਵੱਧ ਸਮਾਨ ਵੀ ਲੁਧਿਆਣਾ ਦੇ ਵਿੱਚ ਮਿਲਦਾ ਹੈ, ਐਂਡ ਸਾਈਕਲ ਬਣਾਉਣ ਦਾ ਸਭ ਤੋਂ ਵੱਡਾ ਕਾਰਖਾਨਾ ਵੀ ਲੁਧਿਆਣੇ ਦੇ ਵਿੱਚ ਹੈ। ਖੇਤਰਫਲ ਦੇ ਪੱਖੋਂ ਐਂਡ ਜਨਸੰਖਿਆ ਦੇ ਪੱਖੋਂ ਵੀ ਸਭ ਤੋਂ ਵੱਡਾ ਜ਼ਿਲ੍ਹਾ ਪੰਜਾਬ ਦਾ ਕਿਹੜਾ ਹੈ? ਤਾਂ ਤੁਸੀਂ ਟਿੱਕ ਕਰਕੇ ਆਉਣਾ ਹੈ ਲੁਧਿਆਣਾ। ਪੰਜਾਬ ਦਾ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਪੁੱਛ ਲਿਆ ਜਾਵੇ, ਫਿਰ ਵੀ ਤੁਸੀਂ ਆਂਸਰ ਟਿੱਕ ਕਰਕੇ ਆਉਣਾ ਹੈ ਲੁਧਿਆਣਾ। ਅੰਮ੍ਰਿਤਸਰ ਸ਼ਹਿਰ ਬਾਰੇ ਤੁਹਾਨੂੰ ਮੈਂ ਥੋੜ੍ਹੀ ਇਨਫੋਰਮੇਸ਼ਨ ਦੇਣਾ ਚਾਹੁੰਦਾ। ਅੰਮ੍ਰਿਤਸਰ ਸ਼ਹਿਰ ਦਾ ਪੁਰਾਣਾ ਨਾਮ ਸੀਗਾ ਰਾਮਦਾਸਪੁਰਾ, ਐਂਡ ਇਸ ਸ਼ਹਿਰ ਦਾ ਜਿਹੜਾ ਨੀਂਹ ਪੱਥਰ ਹੈ 1570 ਦੇ ਵਿੱਚ ਰੱਖਿਆ ਗਿਆ ਸੀ ਸਿੱਖਾਂ ਦੇ ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਦੁਆਰਾ। ਸਿਫਤੀ ਦਾ ਘਰ ਵੀ ਅੰਮ੍ਰਿਤਸਰ ਸ਼ਹਿਰ ਨੂੰ ਕਿਹਾ ਜਾਂਦਾ ਹੈ। ਪੰਜਾਬ ਦਾ ਪਵਿੱਤਰ ਸ਼ਹਿਰ ਵੀ ਅੰਮ੍ਰਿਤਸਰ ਸ਼ਹਿਰ ਨੂੰ ਕਿਹਾ ਜਾਂਦਾ ਹੈ। ਜਲੰਧਰ ਦਾ ਪੁਰਾਣਾ ਨਾਮ ਸੀਗਾ ਤ੍ਰਿਕਰਥਾ। ਨੈਕਸਟ ਆਪਾਂ ਦੇਖਦੇ ਹਾਂ, ਹਾਂਜੀ, ਆਧੁਨਿਕ ਪੰਜਾਬ ਦਾ ਸਭ ਤੋਂ ਪੁਰਾਣਾ ਜ਼ਿਲ੍ਹਾ ਕਿਹੜਾ ਹੈ? ਆਧੁਨਿਕ ਪੰਜਾਬ ਦਾ ਸਭ ਤੋਂ ਪੁਰਾਣਾ ਜ਼ਿਲ੍ਹਾ, ਇਹਦਾ ਕਰੈਕਟ ਆਂਸਰ ਬਣੇਗਾ ਜਲੰਧਰ। ਪੰਜਾਬ ਦੀ ਸਪੋਰਟਸ ਸਿਟੀ ਜਲੰਧਰ ਆਧੁਨਿਕ ਪੰਜਾਬ ਦਾ ਸਭ ਤੋਂ ਪੁਰਾਣਾ ਜਿਹੜਾ ਜ਼ਿਲ੍ਹਾ ਮੰਨਿਆ ਜਾਂਦਾ ਹੈ। ਇਹ ਬਿਲਕੁਲ ਸਹੀ ਆਂਸਰ ਬਣੇਗਾ ਆਪਸ਼ਨ ਨੰਬਰ ਏ। ਪੰਜਾਬ ਦੀ ਸਪੋਰਟਸ ਰਾਜਧਾਨੀ ਪੁੱਛ ਲਈ ਜਾਵੇ, ਫਿਰ ਤੁਸੀਂ ਆਂਸਰ ਟਿੱਕ ਕਰਕੇ ਆਉਣਾ ਹੈ ਪਟਿਆਲਾ। ਸਪੋਰਟਸ ਸਿਟੀ ਪੁੱਛ ਲਈ ਜਾਵੇ ਜਲੰਧਰ। ਨੈਕਸਟ, ਮਸੰਦ ਪ੍ਰਥਾ ਦੀ ਸਥਾਪਨਾ ਕਰਨ ਦਾ ਮੁੱਖ ਕਾਰਨ ਕੀ ਸੀਗਾ? ਮਸੰਦ ਪ੍ਰਥਾ ਜਿਹੜੀ ਦੀ ਸਥਾਪਨਾ ਇਹ ਕੀਤੀ ਸੀ ਸਿੱਖਾਂ ਦੇ ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਨੇ। ਠੀਕ ਹੈ, ਮਸੰਦ ਪ੍ਰਥਾ ਦਾ ਅੰਤ ਕੀਤਾ ਸੀ ਸਿੱਖਾਂ ਦੇ 10ਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਐਂਡ ਜਿਹੜੀ ਦਸਵੰਦ ਪ੍ਰਥਾ ਹੈ ਉਹਦੀ ਸਥਾਪਨਾ ਕੀਤੀ ਸੀ ਸਿੱਖਾਂ ਦੇ 5ਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ, ਐਂਡ ਜਿਹੜੀ ਜ਼ਿਮੀਂਦਾਰ ਪ੍ਰਥਾ ਹੈ ਉਹਦਾ ਅੰਤ ਕੀਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਤਾਂ ਮਸੰਦ ਪ੍ਰਥਾ ਦੀ ਸਥਾਪਨਾ ਕਰਨ ਦਾ ਪ੍ਰਮੁੱਖ ਕਾਰਨ ਸੀਗਾ ਆਪਸ਼ਨ ਨੰਬਰ ਡੀ, ਯਾਨੀ ਕਿ ਅੰਮ੍ਰਿਤਸਰ ਸਰੋਵਰ ਦਾ, ਅੰਮ੍ਰਿਤਸਰ ਦਾ ਨਿਰਮਾਣ ਕਰਾਉਣਾ, ਹਰਿਮੰਦਰ ਸਾਹਿਬ ਦਾ ਨਿਰਮਾਣ ਕਰਾਉਣਾ ਅਤੇ ਸੰਤੋਖਸਰ ਸਰੋਵਰ ਦਾ ਨਿਰਮਾਣ ਕਰਾਉਣਾ। ਤਾਂ ਡੀ ਇੱਥੇ ਬਿਲਕੁਲ ਸਹੀ ਆਂਸਰ ਬਣੇਗਾ। ਸ਼੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਨੀਂਹ ਪੱਥਰ ਹੈ 1588-99 ਦੇ ਵਿੱਚ ਰੱਖਿਆ ਗਿਆ ਸੀ, 1588-99 ਦੇ ਵਿੱਚ। ਠੀਕ ਹੈ, ਕੁਝ ਬੁੱਕਸ ਵਿੱਚ 88 ਮਿਲੇਗਾ, ਕੁਝ ਬੁੱਕਸ ਵਿੱਚ 99 ਵੀ ਮਿਲੇਗਾ। ਸੂਫੀ ਸੰਤ ਮੀਆਂ ਮੀਰ ਜੀ ਦੁਆਰਾ ਹਰਿਮੰਦਰ ਸਾਹਿਬ ਦਾ ਨਿਰਮਾਣ ਕਰਵਾਇਆ ਸੀ ਸਿੱਖਾਂ ਦੇ 5ਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ। ਨੈਕਸਟ, ਹਰਿਮੰਦਰ ਸਾਹਿਬ ਦਾ ਪੂਰਾ ਨਿਰਮਾਣ ਕਦੋਂ ਹੋਇਆ ਸੀਗਾ? ਹਾਂਜੀ, ਇਹਦਾ ਜਿਹੜਾ ਸਹੀ ਆਂਸਰ ਬਣੇਗਾ ਉਹ ਬਣੇਗਾ ਆਪਸ਼ਨ ਨੰਬਰ ਸੀ, ਯਾਨੀ ਕਿ 1601 ਦੇ ਵਿੱਚ। ਲਗਭਗ 12 ਸਾਲ ਲੱਗੇ ਸਨ, 1601 ਦੇ ਵਿੱਚ ਹਰਿਮੰਦਰ ਸਾਹਿਬ ਦਾ ਪੂਰਾ ਨਿਰਮਾਣ ਹੋਇਆ ਸੀ। ਤਾਂ ਸੀ ਇੱਥੇ ਬਿਲਕੁਲ ਸਹੀ ਆਂਸਰ ਬਣੇਗਾ ਆਪਸ਼ਨ ਸੀ। ਨੈਕਸਟ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਰਾਗਾਂ ਦਾ ਪ੍ਰਯੋਗ ਕੀਤਾ ਗਿਆ ਹੈ? ਹਾਂਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ 31 ਰਾਗਾਂ ਦਾ ਪ੍ਰਯੋਗ ਕੀਤਾ ਗਿਆ ਹੈ। ਇਹ ਇੱਥੇ ਸਹੀ ਆਂਸਰ ਬਣੇਗਾ ਆਪਸ਼ਨ ਨੰਬਰ ਏ, 31 ਰਾਗਾਂ ਦਾ ਪ੍ਰਯੋਗ ਹੋਇਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਨੈਕਸਟ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸੰਕਲਨ ਹੈ 1604 ਵਿੱਚ ਹੋਇਆ ਸੀ ਸਿੱਖਾਂ ਦੇ 5ਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਦੁਆਰਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਕਲਨ ਕੀਤਾ ਗਿਆ ਸੀਗਾ, ਐਂਡ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲਿਖਣ ਦਾ ਕੰਮ ਭਾਈ ਗੁਰਦਾਸ ਜੀ ਨੇ ਕੀਤਾ ਸੀ। ਪੁਰਾਤਨ ਜਨਮ ਸਾਖੀ ਦਾ ਸੰਪਾਦਨ ਕਿਸ ਦੁਆਰਾ ਕੀਤਾ ਗਿਆ ਸੀ? ਆਹ ਕੁਸ਼ਚਨ ਬਹੁਤ ਵਾਰ ਇਗਜ਼ਾਮ 'ਚ ਰਿਪੀਟ ਹੁੰਦਾ, ਥੋੜ੍ਹਾ ਅਲੱਗ ਵੀ ਹੈ, ਬਹੁਤ ਵਾਰ ਇਗਜ਼ਾਮ 'ਚ ਰਿਪੀਟ ਹੁੰਦਾ। ਤਾਂ ਇਹਦਾ ਜਿਹੜਾ ਸਹੀ ਆਂਸਰ ਬਣੇਗਾ ਉਹ ਬਣੇਗਾ ਭਾਈ ਵੀਰ ਸਿੰਘ। ਭਾਈ ਵੀਰ ਸਿੰਘ ਨੇ ਪੁਰਾਤਨ ਜਿਹੜੀ ਜਨਮ ਸਾਖੀ ਹੈ ਤਾਂ ਇਹਦਾ ਸੰਪਾਦਨ ਕੀਤਾ ਸੀਗਾ। ਜੇਕਰ ਡੇਟ ਪੁੱਛ ਲਈ ਜਾਵੇ ਜਾਂ ਈਅਰ ਪੁੱਛ ਲਿਆ ਜਾਵੇ, ਤੁਸੀਂ ਆਂਸਰ ਟਿੱਕ ਕਰਕੇ ਆਉਣਾ। 1926 ਦੇ ਵਿੱਚ ਪੁਰਾਤਨ ਜਨਮ ਸਾਖੀ ਦਾ ਸੰਪਾਦਨ ਕੀਤਾ ਗਿਆ ਸੀਗਾ ਭਾਈ ਵੀਰ ਸਿੰਘ ਦੁਆਰਾ। ਭਾਈ ਬਾਲੇ ਦੀ ਜਨਮ ਸਾਖੀ ਦੀ ਰਚਨਾ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕਰਵਾਈ ਸੀ। ਠੀਕ ਹੈ, ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕਰਵਾਈ ਸੀਗੀ। ਨੈਕਸਟ ਦੇਖਦੇ ਹਾਂ, ਮੰਜੀ ਪ੍ਰਥਾ ਵਿੱਚ ਮੰਜੀਆਂ ਦੀ ਕੁੱਲ ਗਿਣਤੀ ਕਿੰਨੀ ਸੀ? ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਦੱਸਣਾ ਹੈ ਕਿ ਜਿਹੜੀ ਮੰਜੀ ਪ੍ਰਥਾ ਹੈ ਇਹਦੀ ਸਥਾਪਨਾ ਕਿਸ ਨੇ ਕੀਤੀ ਸੀ। ਮੈਂ ਤੁਹਾਨੂੰ ਪਹਿਲਾਂ ਬਹੁਤ ਵਾਰ ਕਰਾਇਆ ਮੰਜੀ ਪ੍ਰਥਾ ਬਾਰੇ, ਤਾਂ ਇਹਦੀ ਸਥਾਪਨਾ ਕਿਸ ਨੇ ਕੀਤੀ ਸੀ ਇਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਹੈ। ਤਾਂ ਇਹਦਾ ਆਪਣੇ ਕੋਲ ਸਹੀ ਆਂਸਰ ਬਣੇਗਾ ਆਪਸ਼ਨ ਨੰਬਰ ਏ, ਯਾਨੀ ਕਿ 22। ਕੁੱਲ ਮੰਜੀਆਂ ਦੀ ਗਿਣਤੀ ਕਿੰਨੀ ਸੀਗੀ? 22। ਮੰਜੀ ਪ੍ਰਥਾ ਦੇ ਮੁਖੀ ਨੂੰ ਮੰਜੀਦਾਰ ਕਿਹਾ ਜਾਂਦਾ ਸੀ। ਤਾਂ ਇਹ ਇੱਥੇ ਸਹੀ ਆਂਸਰ ਬਣੇਗਾ ਆਪਸ਼ਨ ਨੰਬਰ ਏ।
सो इस दे नाल ही अज दी अपनी ये वीडियो इत्थे ही समाप्त हुंदी है। सो उम्मीद करदा कि ये वीडियो तुहानू बहुत ही ज़्यादा हैल्पफुल लगी होगी। सो प्लीज़ एक बार वीडियो नूं वध तों वध शेयर जरूर करके जाना, एंड जिहड़े विद्यार्थियों ने चैनल नूं सबसक्राइब नहीं किया होया तां प्लीज़ चैनल नूं हुणे ही सबसक्राइब करके नाल ही बैल आइकन ते जरूर प्रैस कर लवो तां जो अगे आउण वालियां हरेक वीडियोज़ दा नोटिफिकेशन तुहानू टाइम टू टाइम मिलता रहे। इस तों इलावा जेकर तुसीं होर वीडियोज़ देखना चाहुंदे हो तां चैनल दी प्लेलिस्ट चैक करके देख सकते हो, उत्थे तुहानू बहुत सारियां वीडियोज़ प्रोवाइड कराईआं होईआं हन, तां उन्हां वीडियोज़ नूं वी तुसीं एक तों दो वार जरूर देख लैणा तां जो एग्जाम 'च तुहाडी हैल्प हो सके। इस तों इलावा जेकर तुसीं नोट्स लैणा चाहुंदे हो तां नंबर मैं तुहानू पहलां दस चुक्या हाँ, उस नंबर ते तुसीं मैनूं कॉल करके जां WhatsApp दे थ्रू तुसीं मैनूं मैसेज करके जिहड़े नोट्स हन उह लै सकदे हो। तां हुण वीडियो नूं इत्थे ही समाप्त करदे हां, मिलदे हां किसे नैक्सट वीडियो दे विच। Thank you.